ਸਤਿ ਸ਼੍ਰੀ ਅਕਾਲ ਜੀ। ਆਓ ਜੀ, ਸਾਡੀ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ। ਇੱਥੇ ਹਰ ਦਿਨ ਮਿਹਨਤ ਨਾਲ ਸ਼ੁਰੂ ਹੁੰਦਾ ਹੈ। ਪਹਿਲਾਂ ਮੱਝਾਂ ਨੂੰ ਚੰਗਾ ਚਾਰਾ ਤੇ ਸਾਫ਼ ਪਾਣੀ ਦਿਓ, ਫੇਰ ਹੀ ਵਧੀਆ ਦੁੱਧ ਮਿਲਦਾ ਹੈ। ਜੀ ਬਿਲਕੁਲ, ਮੱਝਾਂ ਦੀ ਸੇਵਾ ਹੀ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਸਾਫ਼ ਸਫਾਈ ਅਤੇ ਸਮੇਂ ਦੀ ਪਾਬੰਦੀ ਨਾਲ ਹੀ ਡੇਅਰੀ ਦਾ ਕੰਮ ਸਫਲ ਬਣਦਾ ਹੈ। ਡੇਅਰੀ ਦਾ ਦੁੱਧ ਮਿਲਦਾ ਹੈ। ਆਓ ਭਰਾਵੋ, ਜਲਦੀ ਕਰੋ, ਅੱਜ ਦਾ ਦੁੱਧ ਸਮੇਂ ਸਿਰ ਡੇਅਰੀ ਪਲਾਂਟ ਪਹੁੰਚਾਉਣਾ ਹੈ। ਮਿਹਨਤ, ਇਮਾਨਦਾਰੀ ਅਤੇ ਪਸ਼ੂਆਂ ਦੀ ਸੇਵਾ, ਇਹੀ ਸਾਡੀ ਕਾਮਯਾਬੀ ਦਾ ਰਾਹ।